अज मोगा विच करीब 12 बजे अज एक पेट्रोल पंप मालक नूं पैसों के लैण देण करके उस नूं अगवा कर लिया गया। बाद विच पेट्रोल पंप वाले नूं इह अगवा कर खेतां विच छड के दौड़ गए। उत्थे पेट्रोल पंप मालक द्वारा अपनी आत्म रख्या दे लई लसंसी रिवालवर दे नाल फायरिंग की गई, जिस विच एक नौजवान दे गोली लगी है अते एक अगवा कर खुद मोगा दे सिविल हस्पताल विच आके दाखल हो गया, जिस नूं पुलिस ने गिरफ्तार किया है। मौके ते पुज्जे मोगा दे DSP सिटी बरजिंदर सिंह भुल्लर दा कहना है कि पैसों दे लैण देण नूं लैके पेट्रोल पंप मालक हरमन अते बलदेव सिंह दे दरमियान कहासुनी हुई है। बलदेव सिंह द्वारा पेट्रोल पंप मालक हरमन नूं अगवा किया गया अते फायरिंग भी की गई। उन्हां दा कहना है कि पेट्रोल पंप मालक हरमन दे बयानां ते पुलिस कार्रवाई कर रही है। इन्होंने लुट खो कर मैनू पै गई तो चड़ैक वाले राह से मैं अपने पेट्रोल पंप आ मेरा मोटर तो बाघिया फाड़ा मेरा घर है, मैं जा रहा सी अपने पंप से। सो रास्ते जाने कि इन्होंने मैंने घेर के 6 जने से गड्डी अगे ला ली इन्होंने, जिमें मेरे ऑपोजिट से इन्होंने गड्डी ला ली घेर के इन्होंने मेरी फायरिंग करती। ₹1.5 लाख मैं तो लग गया कि मेरी चैन आ गई। उदू बाद मैं उतों किडनैप करके इन्होंने तो मैं घुमाई फराई गए पिंड। रंजिश नहीं कोई रंजिश नहीं नहीं, ये तो बस पैसे मेरे तो मंगते थे जी, कहते सू 2 लाख रुपया दिए। किस गल के पैसे मंगते? बस इदा जमें धमकी वाली भी सूँ चाहिए भाई, सूँ चाहिए दे दो सू। हाँ जी 1,88,000 रुपये पहले वो कहते जी, पहला माँ से कैंसर होया उदू लै गया मेरे तो कि भाई जी मेरी माँ ढिली आ मैं तैनू दे दूँगा। मैं चल कोई नहीं यार लै जा। उस तो बाद फिर यानी कि यह जो माँ का माँ की जो पूरी हुई है उस तो बाद फिर भोगते लगे फड़ के कुछ मेरे तो जो तेल पाए थे। दो जने जाने मैंने बलदेव सिंह का कहना कि फायरिंग की गई है? नहीं मैं नहीं कोई फायरिंग, वो तो जो इन्होंने मेरे से फायरिंग करती जी मेरे इतने लागे फिर उस तो बाद मैं सैल्फ प्रोटैक्शन लिए अपनी तो मैं अपने असले के फिर फायरिंग की। 2 घंटे अगवा करके रखे कितने रखे? 2 घंटे इन्होंने मेरे ही गड्डी से मैंने अगवा करके तो मैं इधर चुगा रौली इधर जो पिंड है पासे तलंडी वगैरह। उस दौरान की गलबात की थोड़े नाल? कुछ नहीं कहते भाई तुम्हें छड़ देंगे कोई नहीं, कहते पहला असं 307 का तेरे परचा करावे तो कहते फिर तुम्हें छड़ा। तो उस तो बाद फिर साहब अपना जेडे SHO साहब आ बदनी कला उन्होंने वायरलैस कितने सारी की हुई, मैं अपने दोस्त गल की फोन से राज कि करता हूँ सर, उन्हें कितने दस्या भी इं करके हरमन नाल आ घटना वापर गई तू चलो। फिर उन्हें फिर अपना वायरलैस की तो फिर यानी कि इन्हों जो पता लग्या भी मेरे मम्मी डैडी इन्होंने हो गया भी फड़ ले चक ले आ, फिर मैंने कहते भाई कहते आपका साढ़े ना तो कर ली राजनामा नहीं तो कहते भी तेनों असं मारा उन्होंने तो इदा कह के फिर यानी कि मैंने छड़ के चले गए, कहते तेन छड़ दें। कितने छड़े मैं? मैं चुगा खुरद को फिर उतोली पुलिस को कॉन्टैक्ट किया या पुलिस? हाँ जी मैं उतों कोई राहगीर तो किस तो लैके फोन तो मैं अपना ASS है उत्तर मक्खन सिंह उन्होंने फोन लाया फिर उन्होंने दसा कि मैं इतने खड़ा फिर ही आ गई सारी पुलिस पार्टी जिन्नी सी। थोड़ी हालत कि हो ठीक है जी नॉर्मल है? धमकियाँ किस तरह जिस तरह कह रहे कि पैसे मंगते थे? हाँ जी धमकी दे किस तरह की करना थी पैसे? पता नहीं हूँ इन्हें की करना सी, इन्हों इन्हों पता होगा इन्हें कहदे लई मंगते सी, मैंने कहते सानू लोड़ आ सानू दो पैसे। जाते पे थे रास्ते च सामने तो भी हरमन आता पाएगा तो रास्ते च रोक के ਗੱਡੀ ਰੋਕ ਗਈ ਆਮੋ ਸਾਹਮਣੇ ਵੇਖ ਕੇ ਇੱਕ ਦੂਜੇ ਰੋਕ ਲਈ ਅਸੀਂ ਪੁੱਛਣ ਲੱਗ ਪਏ ਵੀ ਪੈਸੇ ਲੈਣੇ ਸੀਗੇ ਬਾਈ ਤੋਂ, ਅਸੀਂ ਕਿਹਾ ਵੀ ਪੈਸੇ ਦੇ ਦੇ ਬਾਈ ਅਤੇ ਇੰਨੇ ਨਾਲ ਜੀ ਉੱਥੇ ਬਹਿਸ ਬਸਾਈ ਹੋ ਗਈ ਪੈਸਿਆਂ ਨਾਲ, ਉਹ ਤਾਂ ਪੈਸੇ ਮੁੱਕਰ ਗਏ ਸੀ ਸਾਡੇ ਪੈਸੇ ਲੈਣੇ ਸੀਗੇ ਜੀ ਉਹ ਤੋਂ ਦਵਾਏ ਸੀਗੇ ਕਿਸੇ ਤੋਂ। ਤੁਸੀਂ ਹਰਮਨ ਤੋਂ ਕਿੰਨੇ ਪੈਸੇ ਲੈਣੇ ਜੀ? ਅਸੀਂ 1,00,000 ਰੁਪਈਆ ਲੈਣਾ ਸੀਗਾ ਜੀ। ਤੁਹਾਡੇ ਨਾਲ ਹੁਣ ਕੌਣ ਕੌਣ ਸੀ? ਮੇਰੇ ਨਾਲ ਤਾਂ ਰਾਜਵੀਰ ਅਤੇ ਮਨਪ੍ਰੀਤ ਸੀਗੇ। ਇਹ ਕਿੱਥੋਂ ਦੇ ਰਹਿਣ ਵਾਲੇ ਆ? ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਤਲਵੰਡੀ ਤੋਂ ਹੀ ਆ। ਅਤੇ ਉਹ ਦੂਜਾ ਮੁੰਡਾ ਕਿੱਥੋਂ ਦਾ ਸੀ? ਉਹ ਵੀ ਤਲਵੰਡੀ ਤੋਂ ਹੀ। ਤੁਸੀਂ ਗੋਲੀ ਫਾਇਰ ਕੀਤੀ ਉਹਨਾਂ ਦੇ? ਨਹੀਂ ਨਹੀਂ ਸਰ ਜੀ ਉਹਨੇ ਕੀਤੀ ਹੈ ਯਾਰ। ਕਿਡਨੈਪ ਤੁਹਾਡੇ ਵੱਲੋਂ ਕੀਤਾ ਗਿਆ ਸੀ ਉਹਨੂੰ? ਨਹੀਂ ਕਿਡਨੈਪਿੰਗ ਨਹੀਂ ਕੀਤੀ ਗਈ ਸਰ ਜੀ, ਸਾਹਮਣੇ ਬਸ ਲੜਾਈ ਹੋਈ ਹੈ ਜੀ ਸਾਡੀ ਉਹਨਾਂ ਨੂੰ। ਦੱਸਿਆ ਜਾ ਰਿਹਾ ਵੀ 2 ਘੰਟੇ ਤੁਸੀਂ ਉਹਨੂੰ ਆਪਦੀ ਰੱਖਿਆ ਕਿਡਨੈਪਿੰਗ ਕਰਕੇ? ਨਹੀਂ ਨਹੀਂ ਸਰ ਜੀ ਕੋਈ ਕਿਡਨੈਪਿੰਗ ਨਹੀਂ ਕੀਤੀ। ਅਤੇ ਹੁਣ ਜਿਹੜੀ ਗੋਲੀ ਤੁਹਾਡੇ ਵੱਜੀ ਹੈ ਕਿਹਨੇ ਮਾਰੀ ਹੈ? ਇਹ ਹਰਮਨ ਨੇ ਮਾਰੀ ਹੈ। ਤੁਸੀਂ ਵੀ ਉਹਦੇ ਮਾਰੀ ਹੋ? ਨਹੀਂ ਨਹੀਂ। ਇੱਕ ਹਰਮਨਜੀਤ ਸਿੰਘ ਆ ਬਦਨੀ ਕਲਾਂ ਦਾ ਪੈਟਰੋਲ ਪੰਪ ਹੈ ਰਹਿਣ ਵਾਲਾ, ਇਹ ਬਾਗੇ ਪੁਰਾਣੇ ਦਾ ਅਤੇ ਬਾਗੇ ਪੁਰਾਣੇ ਤੋਂ ਬਦਨੀ ਕਲਾਂ ਡੇਲੀ ਵਾਇਆ ਚੜਿੱਕੀ ਆਉਂਦਾ ਸੀਗਾ। ਇਹਦੇ ਕੁਛ ਮੁੰਡਿਆਂ ਨਾਲ ਪੈਸੇ ਦਾ ਲੈਣ ਦੇਣ ਸੀ, ਇਹਨੇ ਪੈਸੇ ਲੈਣੇ ਸੀ ਉਹਨਾਂ ਤੋਂ, ਉਹ ਪੈਸੇ ਦੇਣ ਦੀ ਬਜਾਏ ਹੋਰ ਪੈਸੇ ਮੰਗਦੇ ਸੀ ਇਹਦੇ ਤੋਂ।
ਉਹ ਸੀਗੇ ਰਾਜਵੀਰ ਬਲਦੇਵ ਸਿੰਘ ਅਤੇ ਗੁੱਗੂ। ਅਤੇ ਅੱਜ ਉਹਨਾਂ ਨੇ ਚੜਕ ਦੇ ਕੋਲ ਕੋਠੇ ਜੈਤੋ ਚੜਕ ਉੱਥੇ ਉਹਨੂੰ ਕਰੀਬ 11:30 ਇਹ ਆਪਦੀ I-20 'ਚ ਆ ਰਿਹਾ ਸੀਗਾ ਤਾਂ ਉਹਨਾਂ ਨੇ ਇੱਕ ਸਕੋਰਪੀਓ ਕਾਲੇ ਰੰਗ ਦੀ ਅਤੇ ਇੱਕ ਏਸੈਂਟ ਕਾਰ ਸੀਗੀ ਉਹਦੇ ਨਾਲ ਇਹਨੂੰ ਘੇਰ ਲਿਆ ਇਹਦੇ 'ਤੇ ਹਮਲਾ ਕੀਤਾ ਉਹਨਾਂ ਨੇ ਫਾਇਰ ਕੀਤਾ ਇਹਦੇ 'ਤੇ ਇਹਨੇ ਜਵਾਬੀ ਫਾਇਰ ਕੀਤਾ ਤਾਂ ਫਿਰ ਉਹਨਾਂ ਨੇ ਇਹਨੂੰ ਕਿਡਨੈਪ ਕਰ ਲਿਆ ਉਹਨੂੰ ਕਾਫੀ 2 ਘੰਟੇ ਉਹਨੂੰ ਘੁੰਮਾਉਂਦੇ ਰਹੇ ਅਤੇ ਜਦੋਂ ਘੁੰਮਾਉਂਦੇ ਰਹੇ ਇਹਦੇ ਹੱਥ ਬੰਨੇ ਹੋਏ ਸੀਗੇ ਜਿਹੜਾ ਸੀਗਾ ਰਾਜਵੀਰ ਉਹਨੇ ਹਰਮਨ ਦੇ ਲਸੰਸੀ ਰਿਵੋਲਵਰ ਨਾਲ ਜਿਹੜਾ ਬਲਦੇਵ ਸਿੰਘ ਹੈ ਇਹਦੀ ਡੋਲੇ ਦੇ ਕੋਲ ਉਹਨੇ ਗੋਲੀ ਮਾਰੀ ਆ ਵੀ ਅਸੀਂ ਬਰਾਬਰ ਦਾ ਕੇਸ ਬਣਾਵਾਂਗੇ ਅਤੇ ਉਸ ਤੋਂ ਬਾਅਦ ਜਦੋਂ ਪੁਲਿਸ ਹਰਕਤ 'ਚ ਆਈ ਸਾਰੀਆਂ ਟੀਮਾਂ ਸਾਈਬਰ ਕ੍ਰਾਈਮ ਦੀ ਟੀਮ ਵੀ ਇਹਨਾਂ 'ਤੇ ਪ੍ਰੈਸ਼ਰ ਬਣਿਆ ਤਾਂ ਇਹਨਾਂ ਨੇ ਉਹਨੂੰ ਛੱਡ ਦਿੱਤਾ ਅਤੇ ਆਪ ਜਿਹੜਾ ਹੈਗਾ ਸੀ ਇਹ ਹਸਪਤਾਲ ਤੱਕ ਦਾਖਲ ਹੋ ਗਿਆ ਜਿਹੜਾ ਹਰਮਨ ਸੀ ਉਹ ਵੀ ਇਸ ਵੇਲੇ ਦਾਖਲ ਹੈ ਹਾਲਤ ਕਿੱਦਾਂ ਦੋਨਾਂ ਦੀ ਹਾਲਤ ਠੀਕ ਹੈ ਕਿੰਨੀਆਂ ਗੋਲੀਆਂ ਲੱਗੀਆਂ ਨੇ ਇੱਕ ਗੋਲੀ ਵੱਜੀ ਆ ਡੋਲੇ 'ਤੇ ਉਹ ਵੀ ਇਹਨਾਂ ਨੇ ਆਪ ਹੀ ਮਾਰੀ ਆ ਉਹਦੇ ਰਿਵੋਲਵਰ ਦੇ ਨਾਲ ਕਿੰਨੀ ਅਰੈਸਟ ਕੀਤੀ ਤਾਂ ਪੁਲਿਸ ਵੱਲੋਂ ਕੀ ਕਾਰਵਾਈ ਦੋਨਾਂ 'ਤੇ ਮਾਮਲਾ ਦਰਜ ਅਰੈਸਟ ਜਿਹੜਾ ਹੈਗਾ ਬਲਦੇਵ ਇੱਥੇ ਐਡਮਿਟ ਹੋਣੀ ਆ ਗਿਆ ਅਕਿਊਜ਼ਡ ਹੈ ਅਤੇ ਜਿਹੜਾ ਹਰਮਨ ਜੀਤ ਆ ਉਹ ਵੀ ਇਸ ਵੇਲੇ ਐਡਮਿਟ ਹੈ ਸਰ ਬਲਦੇਵ ਦੇ ਨਾਲ ਕਿੰਨੇ ਬੰਦੇ ਸੀ ਹੋਰ ਬਲਦੇਵ ਦੇ ਨਾਲ ਪਹਿਲਾਂ ਤਾਂ ਜਿਹੜਾ ਹਰਮਨ ਦੱਸਦਾ ਸੀ ਉਹ ਤਾਂ 6 ਬੰਦੇ ਦੱਸਦਾ ਸੀਗਾ ਇਹ ਹੁਣ ਜਿਹੜਾ ਬਲਦੇਵ ਹੈ ਇਹ ਇਸ ਵੇਲੇ ਨਸ਼ੇ ਦੀ ਹਾਲਤ 'ਚ ਲੱਗਦਾ ਹੈ ਕੁਛ ਕਲੀਅਰ ਨਹੀਂ ਦੱਸ ਰਿਹਾ ਇਹ 2 ਬੰਦਿਆਂ ਦੇ ਨਾਂ ਹੀ ਲੈ ਰਿਹਾ ਅਤੇ ਕਿਡਨੈਪ ਕਰਕੇ ਸਰ ਕਿੱਥੇ ਲੈ ਗਏ ਕਿਡਨੈਪ ਕਰਕੇ ਇਹਨੂੰ ਅਲੱਗ ਅਲੱਗ ਥਾਵਾਂ 'ਤੇ ਇਹਨੂੰ ਘੁੰਮਾਉਂਦੇ ਰਹੇ ਆਹ ਰੌਲੀ ਵੱਲ ਲੈ ਗਏ ਸਰ ਪੈਸਾ ਲੈਣ ਦੇਣ ਕਿੱਦਾਂ ਦਾ ਸੀਗਾ ਕੋਈ ਇਹਨਾਂ ਨੇ ਉਧਾਰ ਲਏ ਸੀ ਪੈਸੇ ਜਾਂ ਕਿਸ ਤਰ੍ਹਾਂ ਦੀ ਫਰੋਤੀ ਕੋਈ ਸਰ ਨਹੀਂ ਨਹੀਂ ਫਰੋਤੀ ਵਾਲਾ ਕੋਈ ਗੱਲਬਾਤ ਸੀ ਨਹੀਂ ਪੈਸੇ ਇਹਨਾਂ ਦਾ ਲੈਣ ਦੇਣ ਸੀਗਾ 1,88,000 ਇਹਨਾਂ ਨੇ ਸ਼ਾਇਦ ਪਹਿਲਾਂ ਲਿਆ ਹੋਇਆ ਸੀਗਾ ਅਤੇ ਉਹ ਤੋਂ ਹੋਰ ਪੈਸੇ ਮੰਗਦੇ ਸੀਗੇ ਉਹਦਾ ਜਿਹੜਾ ਪੰਪ ਸੀ ਉਹ ਬੰਦ ਸੀ ਕਿਉਂਕਿ ਰੈਨੋਵੇਸ਼ਨ ਹੋ ਰਹੀ ਸੀਗੀ ਉਹ ਕਹਿੰਦਾ ਵੀ ਮੈਂ ਪੈਸੇ ਕਿੱਥੋਂ ਦੇ ਨਹੀਂ ਸਕਦਾ ਜੇ ਇਹ ਕਹਿੰਦੇ ਫਿਰ ਸਾਨੂੰ ਲੈਣੇ ਆਉਂਦੇ ਆ ਇਸ ਕਰਕੇ ਪੈਸੇ ਮੰਗ ਰਹੇ ਸੀ ਪੈਸੇ ਵੈਸੇ ਹੈਲਪ ਦੇ ਪਹਿਲਾਂ ਕਿਤੇ ਦੀ ਮਦਰ ਬਿਮਾਰ ਸੀਗੀ ਉਦੋਂ ਵੀ ਉਹਨੇ ਦਿੱਤੇ ਹੱਥ ਆਧਾਰ ਹੀ ਸੀਗਾ ਜਾਣਕਾਰੀ ਆ ਬਸ ਹਾਂਜੀ ਜਾਣਕਾਰ ਸੀਗੇ ਪਹਿਲਾਂ ਸਰ ਕੋਲੇ ਦੋਨੋਂ ਪੁਲਿਸ ਕਸਟਡੀ ਦੇ ਹਾਂਜੀ ਦੋਨੋਂ ਪੁਲਿਸ ਕਸਟਡੀ ਦੇ ਦੋਨੋਂ ਬੰਦੇ ਨਹੀਂ ਉਹ ਜਿਹੜਾ ਕਸਟਡੀ ਦਾ ਬਲਦੇਵ ਹੈ ਕਿਉਂ ਜਿਹੜਾ ਹਰਮਨ ਦੇ ਬਿਆਨ ਤੇ ਕਾਰਵਾਈ ਕਰਾਂਗੇ ਦੇਸ਼ ਦੁਨੀਆ ਤੇ ਕੋਰੋਨਾ ਮਹਾਮਾਰੀ ਦਾ ਅਸਰ ਇਹ ਜ਼ਰੂਰੀ ਹੈ ਕਿ ਤੁਹਾਨੂੰ ਮਿਲੇ ਸਹੀ ਜਾਣਕਾਰੀ ਅਤੇ ਪਤਾ ਹੋਵੇ ਸੱਚੀ ਖਬਰ ਅਜੀਤ ਵੈਬ ਟੀਵੀ ਦੇ ਸੈਂਕੜੇ ਪੱਤਰਕਾਰਾਂ ਦੀ ਹੈ ਹਰ ਪਲ ਹਰ ਜਗ੍ਹਾ ਤੇ ਹਰ ਸਥਿਤੀ ਤੇ ਪੈਣੀ ਨਜ਼ਰ ਪਿੰਡ ਕਸਬਾ ਸ਼ਹਿਰ ਹੋਵੇ ਜਾਂ ਦੇਸ਼ ਵਿਦੇਸ਼ ਅਸੀਂ ਜੁੜੇ ਹਾਂ ਤੁਹਾਡੇ ਨਾਲ ਅਖਬਾਰਾਂ ਤੇ ਸੋਸ਼ਲ ਮੀਡੀਆ ਰਾਹੀਂ ਕਲਮ ਦੀ ਤਾਕਤ ਤੇ ਵੈਬ ਟੀਵੀ ਦੇ ਮਾਧਿਅਮ ਦੇ ਨਾਲ ਹਰ ਜਨ ਤੱਕ ਪਹੁੰਚਾਵਾਂਗੇ ਹਰ ਮਨ ਦੀ ਆਵਾਜ਼ ਹਰ ਆਮੋ ਖਾਸ ਤੇ ਹਕੂਮਤ ਨੂੰ ਵੀ ਕਰਾਂਗੇ ਸਵਾਲ ਜਵਾਬ ਆਪ ਨਹੀਂ ਤਾਂ ਪਹੁੰਚੇਗੀ ਸਾਡੀ ਵੀਡੀਓ ਕਾਲ ਅਫਵਾਹਾਂ ਤੋਂ ਬਚੋ ਅਤੇ ਸੱਚੀਆਂ ਤੇ ਸਹੀ ਖਬਰਾਂ ਦੇ ਲਈ ਜੁੜੇ ਰਹੋ ਅਜੀਤ ਵੈਬ ਟੀਵੀ ਦੇ ਨਾਲ।